ਕੈਨੇਡਾ ਦੇ ਵਿੱਚ ਇੱਕ ਅੰਮ੍ਰਿਤਧਾਰੀ ਸਿੱਖ ਕਰਕੇ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੂੰ ਦੇਖ ਕੇ ਉੱਥੋਂ ਦੇ ਗੋਰੇ ਵੀ ਸ਼ਰਮ ਮਹਿਸੂਸ ਕਰਨ ਲੱਗੇ। ਸਰਦਾਰ ਜਗਰੂਪ ਸਿੰਘ ਜੋ ਕਿ ਕੈਨੇਡਾ ਦੇ ਵਿੱਚ ਟਰਾਂਸਪੋਰਟ ਦਾ ਕੰਮ ਕਰਦੇ ਨੇ, ਉਹਨਾਂ ਨੇ ਆਪਣੇ ਜੀਵਨ ਦੀ ਇੱਕ ਅਜਿਹੀ ਘਟਨਾ ਦੱਸੀ ਜਿਸ ਨੂੰ ਸੁਣ ਕੇ ਗਲਤ ਰਸਤੇ ਉੱਤੇ ਚੱਲਣ ਵਾਲੀ ਪੀੜ੍ਹੀ ਨੂੰ ਸ਼ਰਮ ਆ ਜਾਵੇਗੀ, ਕਿਉਂਕਿ ਇਸ ਘਟਨਾ 'ਤੇ ਜੇਕਰ ਗੋਰਿਆਂ ਨੂੰ ਸ਼ਰਮ ਆ ਸਕਦੀ ਹੈ ਤਾਂ ਜਾਗਦੀ ਜ਼ਮੀਰ ਵਾਲੇ ਸਿੱਖਾਂ ਨੂੰ ਵੀ ਜ਼ਰੂਰ ਆਵੇਗੀ। ਜਗਰੂਪ ਸਿੰਘ ਫਰੀਦਕੋਟ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਦੇ ਨਿਵਾਸੀ ਨੇ। ਉਹਨਾਂ ਦੱਸਿਆ ਕਿ ਮੇਰਾ ਪਰਿਵਾਰ ਪੂਰਨ ਗੁਰਸਿੱਖ ਹੈ ਅਤੇ ਮੇਰੇ ਦਾਦਾ ਜੀ ਅਕਾਲੀ ਲਹਿਰ ਦੇ ਵਿੱਚ ਸਨ ਅਤੇ ਮੇਰਾ ਪੂਰਾ ਪਰਿਵਾਰ ਅੰਮ੍ਰਿਤਧਾਰੀ ਹੈ। ਮੇਰੇ ਮਾਤਾ ਜੀ ਦੁਮਾਲਾ ਸਜਾਉਂਦੇ ਹਨ ਅਤੇ ਪਿਤਾ ਜੀ ਵੀ। ਮੇਰੇ ਪਿਤਾ ਜੀ ਇੱਕ ਸਰਕਾਰੀ ਅਧਿਆਪਕ ਸਨ ਅਤੇ ਡਿਊਟੀ ਟਾਈਮ ਉਹ ਦਸਤਾਰ ਸਜਾਉਂਦੇ ਸਨ ਅਤੇ ਘਰ ਆ ਕੇ ਦੁਮਾਲਾ ਸਜਾਉਂਦੇ ਸੀ ਅਤੇ ਕੀਰਤਨ ਵੀ ਕਰਦੇ ਸਨ। ਸੋ ਸਾਰਾ ਹੀ ਮਾਹੌਲ ਸਿੱਖੀ ਦੇ ਨਾਲ ਜੁੜਿਆ ਹੋਇਆ ਸੀ। ਮੈਂ 12ਵੀਂ ਤੱਕ ਦੀ ਪੜ੍ਹਾਈ ਪਿੰਡ ਦੇ ਹੀ ਸਰਕਾਰੀ ਸਕੂਲ ਤੋਂ ਕੀਤੀ ਸੀ। ਘਰ ਵਿੱਚ ਮਾਹੌਲ ਸਿੱਖੀ ਦਾ ਹੋਣ ਕਰਕੇ ਮੈਂ ਵੀ ਸਿਮਰਨ ਬਾਣੀ ਦੇ ਨਾਲ ਜੁੜਿਆ ਰਹਿੰਦਾ ਸੀ ਤੇ ਹੌਲੀ ਹੌਲੀ ਮੈਂ ਵੀ ਅੰਮ੍ਰਿਤਧਾਰੀ ਸਿੰਘ ਸੱਜ ਗਿਆ ਅਤੇ ਦੁਮਾਲਾ ਸਜਾਉਣ ਲੱਗਾ। 12ਵੀਂ ਤੋਂ ਬਾਅਦ ਮੈਂ ਬਾਹਰ ਜਾਣ ਵਾਸਤੇ ਅਪਲਾਈ ਕੀਤਾ ਸੀ ਪਰ ਵੀਜ਼ਾ ਰਿਜੈਕਟ ਹੋ ਗਿਆ। ਮੈਂ ਦੁਬਾਰਾ ਅਪਲਾਈ ਕੀਤਾ ਅਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਲਗਾਤਾਰ ਕਰਦਾ ਰਿਹਾ। ਪਰਮਾਤਮਾ ਦੀ ਕਿਰਪਾ ਹੋਈ ਅਤੇ ਵੀਜ਼ਾ ਲੱਗ ਗਿਆ। ਕੁਝ ਕੁ ਦਿਨਾਂ ਵਿੱਚ ਹੀ ਮੈਂ ਕੈਨੇਡਾ ਪਹੁੰਚ ਗਿਆ ਅਤੇ ਪਰਮਾਤਮਾ ਦਾ ਕੋਟਾਨਕੋਟ ਸ਼ੁਕਰਾਨਾ ਕੀਤਾ। ਮੇਰੇ ਪਿਤਾ ਜੀ ਨੇ ਮੈਨੂੰ ਕਰਜ਼ਾ ਚੁੱਕ ਕੇ ਬਾਹਰ ਭੇਜਿਆ ਸੀ। ਕੈਨੇਡਾ ਆ ਕੇ ਪੜ੍ਹਾਈ ਸਟਾਰਟ ਕੀਤੀ ਅਤੇ ਨਾਲੋ ਨਾਲ ਕੰਮ ਤੇ ਵੀ ਲੱਗ ਗਿਆ ਸੀ। ਉਸ ਸਮੇਂ ਇੰਨੇ ਜ਼ਿਆਦਾ ਸਟੂਡੈਂਟ ਇੰਡੀਆ ਤੋਂ ਨਹੀਂ ਆਇਆ ਕਰਦੇ ਸਨ, ਸੋ ਕੰਮ ਆਸਾਨੀ ਨਾਲ ਮਿਲ ਜਾਂਦਾ ਸੀ। ਜਿਸ ਇਲਾਕੇ ਵਿੱਚ ਮੈਂ ਰਹਿੰਦਾ ਸੀ ਉੱਥੇ ਸਿੱਖਾਂ ਦੀ ਗਿਣਤੀ ਬਹੁਤ ਘੱਟ ਸੀ। ਇਲਾਕੇ ਵਿੱਚ ਇੱਕੋ ਇੱਕ ਗੁਰਦੁਆਰਾ ਸਾਹਿਬ ਸੀ, ਸੋ ਛੁੱਟੀ ਵਾਲੇ ਦਿਨ ਮੈਂ ਉੱਥੇ ਜ਼ਰੂਰ ਜਾਂਦਾ ਸੀ। ਮੈਨੂੰ ਇੱਕ ਗੱਲ ਦੀ ਖੁਸ਼ੀ ਸੀ ਕਿ ਕੈਨੇਡਾ ਪਹੁੰਚ ਕੇ ਵੀ ਮੈਂ ਪਾਠ ਕਰਨਾ ਅਤੇ ਸਿਮਰਨ ਕਰਨਾ ਨਹੀਂ ਛੱਡਿਆ ਸੀ, ਕਿਉਂਕਿ ਮੈਂ ਸੁਣਿਆ ਸੀ ਕਿ ਲੋਕ ਕੈਨੇਡਾ ਆ ਕੇ ਪੈਰ ਛੱਡ ਜਾਂਦੇ ਨੇ ਅਤੇ ਸਿੱਖੀ ਤੋਂ ਦੂਰ ਹੋ ਜਾਂਦੇ ਨੇ। ਮੇਰੇ ਕੋਲ ਸਮਾਂ ਘੱਟ ਹੋਣ ਕਰਕੇ ਮੈਂ ਬਾਣੀਆਂ ਕੰਠ ਕਰ ਲਈਆਂ ਅਤੇ ਜੇਕਰ ਸਮਾਂ ਬਿਲਕੁਲ ਵੀ ਨਾ ਹੁੰਦਾ ਤਾਂ ਮੈਂ ਚੱਲਦਾ ਫਿਰਦਾ ਆਉਂਦਾ ਜਾਂਦਾ ਮੂਲ ਮੰਤਰ ਦਾ ਜਾਪ ਜ਼ਰੂਰ ਕਰਦਾ ਰਹਿੰਦਾ। ਸੋ ਸਮਾਂ ਲੰਘਿਆ, ਕੰਮ ਅਤੇ ਪੜ੍ਹਾਈ ਦੇ ਦੌਰਾਨ ਮਾਹੌਲ ਬਦਲਣ ਕਰਕੇ ਕਦੋਂ ਮੇਰੀ ਸੰਗਤ ਗਲਤ ਹੋ ਗਈ ਮੈਨੂੰ ਪਤਾ ਹੀ ਨਾ ਲੱਗਾ। ਮੇਰੇ ਨਾਲ ਪੜ੍ਹਨ ਵਾਲੀ ਇੱਕ ਲੜਕੀ ਮੇਰੇ ਸਾਦੇ ਸੁਭਾਅ ਅਤੇ ਮਿੱਠੀ ਬੋਲੀ ਕਰਕੇ ਮੇਰੇ ਨਾਲ ਰਿਲੇਸ਼ਨ ਵਿੱਚ ਆ ਗਈ, ਪਰ ਮੈਂ ਫਿਰ ਵੀ ਆਪਣੀ ਮਰਿਆਦਾ ਵਿੱਚ ਰਿਹਾ। ਇੱਥੇ ਇੱਕ ਗੱਲ ਹੋਰ ਸੀ ਕਿ ਹਮੇਸ਼ਾ ਹੀ ਮੇਰੇ ਨਾਲ ਪੜ੍ਹਨ ਵਾਲੇ ਅਤੇ ਮੇਰੇ ਨਾਲ ਕੰਮ ਕਰਨ ਵਾਲੇ ਮੇਰੇ ਸਰੂਪ ਕਰਕੇ ਮੇਰੀ ਲੁੱਕ ਕਰਕੇ ਮੇਰਾ ਮਜ਼ਾਕ ਉਡਾਉਂਦੇ ਰਹਿੰਦੇ ਸੀ ਕਿ ਤੂੰ ਹਮੇਸ਼ਾ ਬਾਬਾ ਜਿਹਾ ਬਣ ਕੇ ਰਹਿੰਦਾ ਹੈ ਅਤੇ ਪਾਠ ਹੀ ਕਰਦਾ ਰਹਿੰਦਾ ਹੈ। ਮਜ਼ਾਕ ਉਡਾਉਣ ਵਾਲਿਆਂ ਵਿੱਚ ਸਾਡੇ ਪੰਜਾਬੀ ਹੀ ਸਭ ਤੋਂ ਅੱਗੇ ਹੁੰਦੇ ਸੀ ਅਤੇ ਜ਼ਿਆਦਾਤਰ ਉਹਨਾਂ ਵਿੱਚੋਂ ਸਿੱਖਾਂ ਦੇ ਹੀ ਮਾਡਰਨ ਬੱਚੇ ਸੀ ਜੋ ਆਪ ਸਿਰੋਂ ਮੋਨੇ ਸੀ। ਇਹ ਮਜ਼ਾਕ ਦਿਨੋ ਦਿਨ ਵੱਧਦੇ ਹੀ ਜਾ ਰਹੇ ਸੀ। ਕਈ ਵਾਰ ਕਿਸੇ ਫੰਕਸ਼ਨ ਵਿੱਚ ਜਾਂ ਕਿਸੇ ਹੋਰ ਗੈਦਰਿੰਗ ਵਿੱਚ ਮੈਨੂੰ ਲੋਕਾਂ ਸਾਹਮਣੇ ਬਾਬਾ ਜਾਂ ਗਿਆਨੀ ਕਹਿ ਕੇ ਬੁਲਾਉਂਦੇ ਸਨ, ਜਿਸ ਕਾਰਨ ਮੈਨੂੰ ਘੱਟ ਫੀਲ ਹੁੰਦਾ ਸੀ ਪਰ ਉਸ ਲੜਕੀ ਨੂੰ ਜ਼ਿਆਦਾ ਫੀਲ ਹੁੰਦਾ ਸੀ ਜੋ ਮੇਰੇ ਨਾਲ ਰਿਲੇਸ਼ਨ ਵਿੱਚ ਸੀ। ਹੌਲੀ ਹੌਲੀ ਮੈਨੂੰ ਵੀ ਆਪਣੀ ਦਿੱਖ ਕਰਕੇ ਸ਼ਰਮ ਆਉਣੀ ਸ਼ੁਰੂ ਹੋ ਗਈ ਸੀ। ਆਖਰ ਉਸ ਲੜਕੀ ਨੇ ਰਿਲੇਸ਼ਨ ਖਤਮ ਕਰਨ ਦਾ ਫੈਸਲਾ ਸੁਣਾ ਦਿੱਤਾ ਅਤੇ ਕਿਹਾ ਕਿ ਜੇਕਰ ਉਹ ਮੇਰੇ ਨਾਲ ਰਿਸ਼ਤਾ ਰੱਖਣਾ ਚਾਹੁੰਦਾ ਹੈ ਤਾਂ ਉਸ ਨੂੰ ਕਲੀਨ ਸ਼ੇਵ ਹੋਣਾ ਪਵੇਗਾ। ਪਹਿਲਾਂ ਤਾਂ ਮੈਂ ਸਾਫ਼ ਸਾਫ਼ ਨਾ ਕਰ ਦਿੱਤੀ, ਪਰ ਕਿਤੇ ਨਾ ਕਿਤੇ ਮੈਂ ਕਮਜ਼ੋਰ ਪੈ ਰਿਹਾ ਸੀ ਕਿਉਂਕਿ ਸਿਰਫ ਮੇਰੀ ਲੁੱਕ ਕਰਕੇ ਹੀ ਮੈਂ ਜ਼ਿੰਦਗੀ ਵਿੱਚ ਇਕੱਲਾ ਰਹਿ ਗਿਆ ਸੀ। ਸੋ ਬਚਪਨ ਤੋਂ ਹੀ ਸਿੱਖੀ ਦੀ ਗੁੜਤੀ ਹੋਣ ਕਰਕੇ ਮੈਂ ਇਗਨੋਰ ਕਰਦਾ ਰਿਹਾ ਅਤੇ
ਆਪਣੀ ਸਿੱਖੀ ਕਾਇਮ ਰੱਖੀ। ਇੱਕ ਦਿਨ ਸਾਡੇ ਕਾਲਜ ਦੀ ਪਾਰਟੀ ਸੀ। ਉਸ ਪਾਰਟੀ ਵਿੱਚ ਮੇਰੇ ਦੋਸਤਾਂ ਨੇ ਸਭ ਦੇ ਸਾਹਮਣੇ ਮੇਰਾ ਅਜਿਹਾ ਮਜ਼ਾਕ ਉਡਾਇਆ ਜਿਸ ਨੂੰ ਮੈਂ ਸਹਿ ਨਾ ਸਕਿਆ ਅਤੇ ਕੇਸ ਕਤਲ ਕਰਾਉਣ ਦਾ ਫੈਸਲਾ ਕਰ ਲਿਆ, ਕਿਉਂਕਿ ਮੈਨੂੰ ਹੋਰ ਕੋਈ ਰਾਹ ਦਿਖਾਈ ਹੀ ਨਹੀਂ ਦੇ ਰਿਹਾ ਸੀ। ਮੈਂ ਇੱਥੋਂ ਤੱਕ ਸੋਚ ਲਿਆ ਸੀ ਕਿ ਜੇਕਰ ਘਰਦਿਆਂ ਨੇ ਇਤਰਾਜ਼ ਕੀਤਾ ਤਾਂ ਕਹਿ ਦਿਆਂਗਾ ਕਿ ਸਿਰ 'ਚ ਸੱਟ ਲੱਗ ਗਈ ਸੀ ਅਤੇ ਵਾਲ ਕੱਟਣੇ ਜ਼ਰੂਰੀ ਸੀ, ਅਤੇ ਨਾਲ ਹੀ ਇੱਕ ਦੋ ਹੋਰ ਬਹਾਨੇ ਬਣਾ ਦੇਵਾਂਗਾ। ਮੇਰੇ ਦਿਮਾਗ ਵਿੱਚ ਇੰਨਾ ਕੁਝ ਚੱਲਦਾ ਰਹਿੰਦਾ ਸੀ, ਪਰ ਫਿਰ ਵੀ ਪਾਠ ਕਰਨਾ, ਸਿਮਰਨ ਕਰਨਾ ਨਾ ਛੱਡਿਆ। ਮੈਂ ਕਈ ਵਾਰ ਕੇਸ ਕਤਲ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਵਾਰ ਮੈਂ ਹਿੰਮਤ ਕਰਕੇ ਕੇਸ ਕਤਲ ਕਰਾਉਣ ਬਾਰਬਰ ਸ਼ਾਪ ਤੇ ਚਲਿਆ ਹੀ ਗਿਆ। ਜਦੋਂ ਮੈਂ ਬਾਰਬਰ ਸ਼ਾਪ ਤੇ ਪਹੁੰਚਿਆ ਤਾਂ ਦੇਖਿਆ ਕਿ ਦੁਕਾਨ ਦੇ ਬਾਹਰ ਦੋ ਨੀਲੇ ਬਾਣੇ ਵਾਲੇ ਸਿੰਘ ਖੜੇ ਹਨ, ਜਿਨ੍ਹਾਂ ਦੇ ਸਿਰਾਂ ਤੇ ਨੀਲੇ ਦੁਮਾਲੇ ਬੰਨੇ ਹੋਏ ਹਨ। ਮੈਨੂੰ ਬੜੀ ਸ਼ਰਮ ਮਹਿਸੂਸ ਹੋਈ ਕਿ ਇਹਨਾਂ ਦੇ ਸਾਹਮਣੇ ਬਾਰਬਰ ਸ਼ਾਪ ਤੇ ਜਾਵਾਂਗਾ ਤਾਂ ਇਹ ਕੀ ਸੋਚਣਗੇ ਤੇ ਮੇਰੀ ਕੀ ਇੱਜ਼ਤ ਰਹੇਗੀ। ਸੋ ਮੈਂ ਅੱਖ ਬਚਾ ਕੇ ਉੱਥੋਂ ਸਿੱਧਾ ਨਿਕਲ ਗਿਆ ਕਿ ਚਲੋ ਜਦੋਂ ਇਹ ਚਲੇ ਗਏ ਫਿਰ ਆ ਜਾਵਾਂਗਾ। ਜਦੋਂ ਮੈਂ ਕੁਝ ਦੇਰ ਬਾਅਦ ਵਾਪਸ ਆਇਆ ਤਾਂ ਉਹ ਸਿੰਘ ਉੱਥੇ ਨਹੀਂ ਸਨ। ਮੈਂ ਖੁਸ਼ ਹੋ ਗਿਆ ਅਤੇ ਬੇਫਿਕਰ ਹੋ ਕੇ ਦੁਕਾਨ ਦੇ ਅੰਦਰ ਚਲਾ ਗਿਆ। ਜਦੋਂ ਮੈਂ ਦੁਕਾਨ ਦੇ ਅੰਦਰ ਗਿਆ ਤਾਂ ਦੁਕਾਨ ਵਾਲਾ ਗੋਰਾ ਡਰਿਆ ਬੈਠਾ ਸੀ। ਮੈਨੂੰ ਦੇਖ ਕੇ ਉਹ ਗੁੱਸੇ ਨਾਲ ਬੋਲਿਆ ਕਿ ਦੁਕਾਨ 'ਚ ਐਂਟਰ ਨਾ ਹੋਣਾ, ਚਲੇ ਜਾਓ ਇੱਥੋਂ। ਉਸ ਦਾ ਇਹ ਵਿਵਹਾਰ ਦੇਖ ਕੇ ਮੈਂ ਵੀ ਡਰ ਗਿਆ ਤੇ ਵਾਪਸ ਆ ਗਿਆ, ਕਿਉਂਕਿ ਮੈਨੂੰ ਡਰ ਸੀ ਕਿ ਉਹ ਗੋਰਾ ਕੁਝ ਚੱਕ ਕੇ ਮੇਰੇ ਮਾਰ ਹੀ ਨਾ ਦੇਵੇ। ਰਸਤੇ 'ਚ ਆਉਂਦਾ ਮੈਂ ਸੋਚ ਰਿਹਾ ਸੀ ਕਿ ਉਸ ਗੋਰੇ ਨੂੰ ਪਤਾ ਨਹੀਂ ਕੀ ਹੋ ਗਿਆ, ਉਸਨੇ ਇੱਦਾਂ ਕਿਉਂ ਕੀਤਾ। ਮੈਂ ਕੰਮ ਤੇ ਪਹੁੰਚਣਾ ਸੀ, ਸੋ ਮੈਂ ਉੱਥੋਂ ਚਲਿਆ ਗਿਆ। ਅਗਲੇ ਦਿਨ ਮੈਂ ਫਿਰ ਕਿਸੇ ਹੋਰ ਸ਼ਾਪ ਉੱਤੇ ਗਿਆ ਅਤੇ ਵਾਲ ਕੱਟਣ ਲਈ ਕਿਹਾ। ਉਸ ਦੁਕਾਨ ਵਾਲੇ ਗੋਰੇ ਨੇ ਮੈਨੂੰ ਚੇਅਰ ਤੇ ਬਿਠਾ ਕੇ ਵਾਲ ਕੱਟਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਮੈਨੂੰ ਬਚਪਨ ਤੋਂ ਹੀ ਹਰ ਕੰਮ ਕਰਨ ਤੋਂ ਪਹਿਲਾਂ ਰੱਬ ਦਾ ਨਾਮ ਲੈਣ ਦੀ ਆਦਤ ਸੀ, ਸੋ ਮੈਂ ਰੱਬ ਦਾ ਨਾਮ ਲਿਆ, ਭਾਵੇਂ ਕਿ ਮੈਂ ਗਲਤ ਕੰਮ ਕਰਨ ਜਾ ਰਿਹਾ ਸੀ, ਪਰ ਆਦਤ ਅਨੁਸਾਰ ਨਾਮ ਮੇਰੇ ਅੰਦਰ ਵਸਿਆ ਹੋਇਆ ਸੀ। ਜਿਉਂ ਹੀ ਵਾਲ ਕੱਟਣ ਵਾਲੀ ਮਸ਼ੀਨ ਮੇਰੇ ਚਿਹਰੇ ਦੇ ਕੋਲ ਆਈ ਤਾਂ ਇੱਕਦਮ ਬੰਦ ਹੋ ਗਈ। ਕਾਫੀ ਟਰਾਈ ਕਰਨ ਤੋਂ ਬਾਅਦ ਵੀ ਉਹ ਮਸ਼ੀਨ ਨਾ ਚੱਲੀ, ਸੋ ਉਹ ਗੋਰਾ ਹੋਰ ਮਸ਼ੀਨ ਲੈਣ ਵਾਸਤੇ ਅੰਦਰ ਇੱਕ ਕੈਬਨ ਦੇ ਵਿੱਚ ਗਿਆ। ਜਦੋਂ ਉਹ ਗੋਰਾ ਵਾਪਸ ਆਇਆ ਤਾਂ ਉੱਚੀ ਉੱਚੀ ਚਲਾਉਣ ਲੱਗਾ, ਗੈਟ ਆਊਟ, ਇੱਥੋਂ ਚਲੇ ਜਾਓ, ਤੇ ਇੱਥੇ ਮੁੜ ਕੇ ਨਾ ਆਈ। ਉਹ ਇੱਕ ਤਰ੍ਹਾਂ ਨਾਲ ਮੈਨੂੰ ਮਾਰਨ ਵਾਸਤੇ ਪਿਆ। ਮੈਂ ਉੱਥੋਂ ਵੀ ਫਟਾਫਟ ਭੱਜ ਗਿਆ। ਮੈਂ ਹੈਰਾਨ ਸੀ ਕਿ ਉਸ ਨੂੰ ਅਚਾਨਕ ਕੀ ਹੋ ਗਿਆ, ਮੇਰੇ ਵਿੱਚ ਅਜਿਹਾ ਕੀ ਹੈ ਜੋ ਮੇਰੇ ਨਾਲ ਹਰ ਕੋਈ ਇੱਦਾਂ ਕਰਦਾ ਹੈ। ਮੈਂ ਬਾਹਰ ਆ ਕੇ ਖੜਾ ਸੋਚ ਹੀ ਰਿਹਾ ਸੀ ਕਿ ਉਹੀ ਦੋ ਸਿੰਘ ਮੈਨੂੰ ਦੁਕਾਨ ਦੇ ਬਾਹਰ ਆਉਂਦੇ ਦਿਖਾਈ ਦਿੱਤੇ। ਮੈਂ ਫਟਾਫਟ ਉੱਥੋਂ ਨਿਕਲ ਗਿਆ, ਪਰ ਮੈਨੂੰ ਕੁਝ ਵੀ ਸਮਝ ਨਹੀਂ ਆ ਰਹੀ ਸੀ ਕਿ ਇਹ ਕੀ ਹੋ ਰਿਹਾ ਹੈ। ਅਗਲੇ ਦਿਨ ਛੁੱਟੀ ਸੀ, ਇਸ ਲਈ ਮੈਂ ਗੁਰਦੁਆਰਾ ਸਾਹਿਬ ਗਿਆ। ਜਦੋਂ ਮੈਂ ਗੁਰਦੁਆਰਾ ਸਾਹਿਬ ਪਹੁੰਚਿਆ ਤਾਂ ਉਸ ਸਮੇਂ ਉੱਥੇ ਕਥਾ ਚੱਲ ਰਹੀ ਸੀ। ਕਥਾ ਦੌਰਾਨ ਕਥਾਵਾਚਕ ਦੱਸ ਰਹੇ ਸਨ ਕਿ ਗੁਰੂ ਸਾਹਿਬ ਆਪਣੇ ਸਿੱਖਾਂ ਦੀ ਰੱਖਿਆ ਕਰਨ ਵਾਸਤੇ ਆਪਣੇ ਸਿੰਘਾਂ ਨੂੰ ਪਹਿਰੇ ਉੱਤੇ ਲਾਉਂਦੇ ਹਨ। ਕਥਾਵਾਚਕ ਦੱਸ ਰਹੇ ਸੀ ਕਿ ਇੱਕ ਵਾਰ ਭਾਈ ਜੋਗਾ ਸਿੰਘ ਜੀ ਹੁਸ਼ਿਆਰਪੁਰ ਇੱਕ ਵੈਸ਼ਿਆ ਦੇ ਕੋਠੇ ਉੱਪਰ ਜਾਣ ਲੱਗੇ ਸੀ ਤੇ ਇੱਕਦਮ ਉਹਨਾਂ ਦੇ ਮਨ ਵਿੱਚ ਖਿਆਲ ਆਇਆ ਸੀ ਕਿ ਮੈਂ ਸਿਰ ਤੇ ਦਸਤਾਰ ਸਜਾਈ ਹੈ ਅਤੇ ਸਿੱਖਾਂ ਵਾਲਾ ਬਾਣਾ ਪਾਇਆ ਹੈ, ਮੇਰਾ ਇਸ ਤਰ੍ਹਾਂ ਜਾਣਾ ਠੀਕ ਨਹੀਂ ਲੱਗਦਾ, ਲੋਕ ਕੀ ਸੋਚਣਗੇ ਕਿ ਇੱਕ ਸਰਦਾਰ ਕੋਠਿਆਂ ਤੇ ਜਾਂਦਾ ਹੈ। ਸੋ ਉਹਨਾਂ ਰਾਤ ਵੇਲੇ ਲੁਕ ਛਿਪ ਕੇ ਜਾਣ ਦਾ ਪਲਾਨ ਬਣਾਇਆ। ਜਦੋਂ ਰਾਤ ਨੂੰ ਉਸ ਕੋਠੇ ਤੇ ਪਹੁੰਚੇ ਤਾਂ ਕੋਠੇ ਦੇ ਬਾਹਰ ਦਰਵਾਜ਼ੇ ਕੋਲ ਇੱਕ ਸਿੰਘ ਪਹਿਰੇ ਉੱਤੇ ਖੜਾ ਸੀ। ਚਾਰ ਪੰਜ ਵਾਰ ਉਹਨਾਂ ਅੱਖ ਬਚਾ ਕੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਉਹ ਸਿੰਘ ਅੱਗੇ ਖੜਾ ਮਿਲਦਾ ਸੀ। ਪੂਰੀ ਰਾਤ ਇਸੇ ਤਰ੍ਹਾਂ ਹੀ ਲੰਘ ਗਈ। ਦੋ ਦਿਨ ਬਾਅਦ ਉਸ ਸਿੱਖ ਨੂੰ ਸੁਪਨੇ ਦੇ ਵਿੱਚ ਗੁਰੂ
ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਏ ਅਤੇ ਉਹਨਾਂ ਕਿਹਾ ਕਿ ਉਹ ਪਹਿਰੇਦਾਰ ਕੋਈ ਹੋਰ ਨਹੀਂ ਮੈਂ ਹੀ ਸੀ। ਜਗਰੂਪ ਸਿੰਘ ਨੇ ਕਿਹਾ ਕਿ ਜਦੋਂ ਮੈਂ ਇਹ ਕਥਾ ਸੁਣੀ ਤਾਂ ਮੈਨੂੰ ਸਭ ਕੁਝ ਸਮਝ ਆ ਗਿਆ ਅਤੇ ਮੈਨੂੰ ਮੇਰੇ ਸਾਰੇ ਸਵਾਲਾਂ ਦੇ ਜਵਾਬ ਵੀ ਮਿਲ ਗਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਸਿੱਖ ਦੇ ਕੇਸ ਕਤਲ ਨਹੀਂ ਹੋਣ ਦਿੱਤੇ ਅਤੇ ਪਹਿਰਾ ਲਗਾ ਕੇ ਰੱਖਿਆ। ਸ਼ਾਇਦ ਉਹ ਵਾਲ ਕੱਟਣ ਵਾਲੇ ਗੋਰੇ ਵੀ ਤਾਂ ਹੀ ਡਰੇ ਹੋਏ ਸੀ। ਮੈਂ ਉਸ ਲੜਕੀ ਦਾ ਸਾਥ ਛੱਡ ਦਿੱਤਾ ਜੋ ਮੇਰੀ ਸਿੱਖੀ ਦੀ ਨਹੀਂ ਹੋ ਸਕੀ। ਜਿਵੇਂ ਕਿਹਾ ਜਾਂਦਾ ਹੈ ਕਿ ਹਰ ਸਰਦਾਰ ਨੂੰ ਲੜਕੀ ਜ਼ਰੂਰ ਮਿਲ ਜਾਂਦੀ ਹੈ ਪਰ ਹਰ ਲੜਕੀ ਨੂੰ ਸਰਦਾਰ ਨਹੀਂ ਮਿਲਦਾ। ਮੈਂ ਸਿੱਖੀ ਦਾ ਮਜ਼ਾਕ ਉਡਾਉਣ ਵਾਲੇ ਉਹ ਦੋਸਤ ਵੀ ਛੱਡ ਦਿੱਤੇ। ਜਗਰੂਪ ਸਿੰਘ ਨੂੰ ਅੱਗੇ ਜਾ ਕੇ ਸਾਬਤ ਸੂਰਤ ਹੋਣ ਕਰਕੇ ਹੀ ਸਿੰਘ ਟਰਾਂਸਪੋਰਟੇਸ਼ਨ ਵਿੱਚ ਡਰਾਈਵਰ ਦੀ ਨੌਕਰੀ ਮਿਲ ਗਈ ਸੀ ਤੇ ਅੱਜ ਉਸਦੇ ਆਪਣੇ 4 ਟਰੱਕ ਚੱਲਦੇ ਹਨ। ਉਸ ਕੋਲ ਦੌਲਤ ਸ਼ੋਹਰਤ ਸਭ ਕੁਝ ਹੈ, ਸਮਾਜ ਵਿੱਚ ਇੱਜ਼ਤ ਹੈ ਅਤੇ ਸਭ ਤੋਂ ਵੱਡੀ ਚੀਜ਼ ਜੋ ਉਸ ਕੋਲ ਹੈ ਉਹ ਹੈ ਸਿੱਖੀ, ਕਿਉਂਕਿ ਪੈਸਾ ਆਉਂਦੇ ਹੀ ਕੁਝ ਲੋਕ ਸਿੱਖੀ ਛੱਡ ਦਿੰਦੇ ਨੇ। ਜਗਰੂਪ ਸਿੰਘ ਨੇ ਦੱਸਿਆ ਕਿ ਕਥਾ ਕਹਾਣੀਆਂ ਵਿੱਚ ਤਾਂ ਬਹੁਤ ਸੁਣਿਆ ਸੀ ਕਿ ਗੁਰੂ ਸਾਹਿਬ ਆਪਣੇ ਸਿੱਖ ਨੂੰ ਬਚਾਉਣ ਲਈ ਸ਼ਹੀਦ ਸਿੰਘਾਂ ਦਾ ਪਹਿਰਾ ਲਾਉਂਦੇ ਹਨ, ਪਰ ਮੈਂ ਇਹ ਸਭ ਅੱਖੀ ਵੇਖਿਆ ਹੈ। ਜਿਸਨੇ ਗੁਰੂ ਸਾਹਿਬ ਨੂੰ ਸੱਚੇ ਦਿਲੋਂ ਮੰਨਿਆ ਹੈ, ਗੁਰਬਾਣੀ ਨੂੰ ਆਪਣੇ ਜੀਵਨ ਵਿੱਚ ਉਤਾਰਿਆ ਹੈ, ਉਸਦੇ ਬੁਰਾ ਸਮਾਂ ਆਉਣ ਤੇ ਗੁਰੂ ਸਾਹਿਬ ਆਪ ਰੱਖਿਆ ਕਰਦੇ ਹਨ ਅਤੇ ਮਾੜੇ ਵਿਕਾਰਾਂ ਵਾਲੇ ਪਾਸੇ ਜਾਣ ਤੋਂ ਵੀ ਰੋਕਦੇ ਹਨ। ਸੋ ਤੁਸੀਂ ਜਿੱਥੇ ਵੀ ਹੋਵੋ, ਜਿਸ ਵੀ ਹਾਲਤ ਵਿੱਚ ਹੋਵੋ, ਬਾਣੀ ਨੂੰ ਨਾ ਵਿਸਾਰੋ। ਗੁਰਬਾਣੀ ਪੜ੍ਹਦੇ, ਸੁਣਦੇ, ਸਿਮਰਨ ਕਰਦੇ ਰਹੋ। ਪਰਮਾਤਮਾ ਹਰ ਥਾਂ ਆਪ ਸਹਾਈ ਹੋਵੇਗਾ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।